ਜਿੱਥੇ ਤੱਕ ਪਾਰਲੀਮੈਂਟ ਦੀ ਇਲੈਕਸ਼ਨ ਹੋ ਰਹੀ ਹੈ, ਮੈਨੂੰ ਲੱਗਦਾ ਹੈਗਾ ਕਿ ਲੋਕਾਂ ਦੀ ਜਿਹੜੀ ਹੈਗੀ ਹੈ ਸੋਚਣ ਦਾ ਨਜ਼ਰੀਆ, ਮੈਂ ਸੋਚਦਾ ਜਦੋਂ ਤਾਂ ਉਹ ਬਿਲਕੁਲ ਹੀ ਡਿਫਰੈਂਟ ਹੈਗਾ। ਪਾਰਲੀਮੈਂਟ ਹੈ ਜਿਹੜੀ ਇੱਕ ਦੇਸ਼ ਦੀ ਜਿਹੜੀ ਹੈਗੀ ਹੈ ਸਭਾ ਹੈਗੀ ਹੈ, ਜਿਹਦੇ ਵਿੱਚ ਸਾਰੇ ਦੇਸ਼ ਦੇ ਮੁੱਦੇ ਜਿਹੜੇ ਹੈਗੇ ਆ। ਹੂ ਇਜ਼, ਮੇਰਾ ਕੁਐਸਚਨ ਹੈ ਕਿ ਹੂ ਇਜ਼ ਪਾਰਲੀਮੈਂਟੇਰੀਅਨ। ਮੈਨੂੰ ਲੱਗਦਾ ਕਿ ਇੰਨੇ ਕੁਛ ਬੰਦੇ ਇਹੋ ਜਿਹੇ ਜਿਹੜੇ ਖੜੇ ਕੀਤੇ ਹੋਏ ਹੈਗੇ ਆ ਜਿਹਨਾਂ ਨੂੰ ਸ਼ਾਇਦ ਪਾਰਲੀਮੈਂਟ ਦੇ ਸਪੈਲਿੰਗ ਵੀ ਨਾ ਪਤਾ ਹੋਣ, ਤੇ ਫਿਰ ਉਹ ਕੀ ਲਾਅ ਬਣਾਉਣਗੇ? ਅੱਜ ਮੁੱਦੇ ਕੀ ਚੱਕ ਰਹੇ ਹੈਗੇ ਆ ਅਸੀਂ ਲੋਕ? ਉਹ ਜੀ ਫਲਾਣੇ ਨੂੰ ਵੋਟ ਇਸ ਕਰਕੇ ਪਾਉਣੀ ਆ, ਸਾਡੇ ਬਾਪੂ ਦੇ ਭੋਗ ਪਰ ਆਇਆ ਸੀ। ਅੱਜ ਇਹ ਮੁੱਦੇ ਚੱਕਦੇ ਆ, ਸਾਡੇ ਜੀ ਪਿੰਡ ਦੇ ਵਿੱਚ ਸੜਕਾਂ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ, ਨਾਲੀਆਂ ਨਹੀਂ ਬਣੀਆਂ। ਸਵਾਲ ਇਹ ਹੈਗਾ ਕਿ ਹਰ ਸਟੇਟ ਦੇ ਮੁੱਦੇ ਹੈਗੇ ਆ, ਹਰ ਭਾਸ਼ਾ, ਹਰ ਜਿਹੜਾ ਹੈਗਾ ਖਿੱਤਾ ਹੈਗਾ, ਉਹਨਾਂ ਦੀ ਅਲੱਗ ਅਲੱਗ ਪ੍ਰੋਬਲਮਾਂ ਹੈਗੀਆਂ। ਹੁਣ ਆਪਾਂ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹੈਗੇ, ਪੰਜਾਬ ਦੇ ਵਿੱਚ ਚਾਰ ਪਾਰਟੀਆਂ ਜਿਹੜੀਆਂ ਮੇਨ ਤੌਰ 'ਤੇ ਇਲੈਕਸ਼ਨ ਲੜ ਰਹੀਆਂ ਹੈਗੀਆਂ, ਸ਼੍ਰੋਮਣੀ ਅਕਾਲੀ ਦਲ, BJP, ਕਾਂਗਰਸ ਔਰ ਆਮ ਆਦਮੀ ਪਾਰਟੀ। ਤਿੰਨ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਪੰਜਾਬ ਦੇ ਨਾਲ ਕੋਈ ਸਰੋਕਾਰ ਨਹੀਂ, ਉਹ ਦਿੱਲੀ ਤੋਂ ਗਵਰਨਡ ਪਾਰਟੀਆਂ ਹੈਗੀਆਂ। ਜੋ ਦਿੱਲੀ ਤੋਂ ਘਾਟੀ ਖੜਕਦੀ ਉਸ ਦੇ ਮੁਤਾਬਕ ਜਿਹੜਾ ਹੈਗਾ ਫੈਸਲੇ ਲਏ ਜਾਂਦੇ ਆ। ਅੱਜ BJP ਚਾਹੇ ਆਮ ਆਦਮੀ ਪਾਰਟੀ ਹੈਗੀ, ਚਾਹੇ ਕਾਂਗਰਸ ਹੈਗੀ, ਸਾਰਿਆਂ ਨੇ ਪੰਜਾਬ ਦੇ ਮੁੱਦੇ ਛੱਡਤੇ ਔਰ ਪੰਜਾਬ ਦੇ ਮੁੱਦੇ ਵਿੱਚ ਛੱਡ ਕੇ ਇੱਕ ਦੂਸਰੇ ਦੇ ਉੱਤੇ ਜਿਹੜੇ ਹੈਗੇ ਆ ਛਿੱਟਾ ਕਸੀ ਜਿਹੜੀ ਹੈਗੀ ਕਰਨ ਲੱਗੇ ਨੇ। ਮੁੱਦੇ ਅੱਜ ਪੰਜਾਬ ਦੇ ਹੈਗੇ ਆ, ਨਸ਼ੇ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ, ਕਿਸਾਨੀ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈਗਾ, ਔਰ ਪੰਜਾਬ ਦੇ ਵਿੱਚ ਨੌਕਰੀਆਂ ਦਾ ਮੁੱਦਾ ਜਿਹੜਾ ਹੈਗਾ ਸਭ ਤੋਂ ਵੱਡਾ ਮੁੱਦਾ ਹੈਗਾ, ਐਜੂਕੇਸ਼ਨ ਦਾ ਮੁੱਦਾ ਹੈਗਾ, ਔਰ ਸਭ ਤੋਂ ਵੱਡਾ ਜਿਹੜਾ ਪਿਛਲੇ ਟਾਈਮਾਂ ਦੇ ਵਿੱਚ ਪਾਣੀਆਂ ਦਾ ਮੁੱਦਾ ਹੈਗਾ, ਚੰਡੀਗੜ੍ਹ ਦਾ ਮੁੱਦਾ ਹੈਗਾ, ਇਹ ਕਿਤੇ ਨਾ ਕਿਤੇ ਗਾਇਬ ਹੈਗੇ ਆ। ਔਰ ਸਾਡੇ ਦੇਸ਼ ਦੇ ਜਿਹੜੇ, ਜਿੱਥੋਂ ਤੱਕ ਨਾ ਮੇਰਾ ਇੱਕ ਸਵਾਲ ਹੈਗਾ ਕਿ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਆਉਂਦੇ ਹੈਗੇ ਆ ਤਾਂ ਉਹ ਘੱਟੋ ਘੱਟ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਤੋਂ ਪਹਿਲਾਂ ਉਹ ਇੱਕ ਸਟੇਟਸਮੈਨ ਹੋਣੇ ਚਾਹੀਦੇ ਆ, ਤਾਂ ਕਿ ਉਹਨਾਂ ਦਾ ਆਪਣੀ ਭਾਸ਼ਾ ਤੇ ਆਪਣੀ ਗੱਲਬਾਤ ਤੇ ਕੰਟਰੋਲ ਹੋਣਾ ਚਾਹੀਦਾ। ਇੱਕ ਦੇਸ਼ ਸੂਬੇ ਦਾ ਜਿਹੜਾ ਹੈਗਾ ਮੁੱਖ ਮੰਤਰੀ ਉਹ ਕਿੱਕਲੀ ਪਾਉਂਦਾ ਫਿਰਦਾ ਹੈਗਾ, ਉਹ ਡਰਾਮੇ ਕਰਦਾ ਫਿਰਦਾ ਹੈਗਾ, ਉਹ ਇਸ ਤਰ੍ਹਾਂ ਦੇ ਚੁਟਕਲੇ ਸੁਣਾਉਂਦਾ ਫਿਰਦਾ। ਮੈਨੂੰ ਨਹੀਂ ਲੱਗਦਾ ਹੈਗਾ ਕਿ ਪਾਰਲੀਮੈਂਟ ਦੇ ਵਿੱਚ ਲੋਕਾਂ ਦੇ ਮੁੱਦੇ ਕਿੱਕਲੀ ਕਲੀਰ ਦੇ ਨਾਲ ਕਿਹੜਾ ਮੁੱਦਾ ਜਿਹੜਾ ਹੈਗਾ ਹੱਲ ਹੋ ਸਕਦਾ ਹੈਗਾ। ਵੋਟਾਂ ਪਾਉਣ ਵੇਲੇ ਅਸੀਂ ਕਦੇ ਸੋਚਿਆ ਵੀ ਅਸੀਂ ਕਿਹਨਾਂ ਲੋਕਾਂ ਨੂੰ ਵੋਟ ਪਾ ਰਹੇ ਹਾਂ? ਕੋਈ ਪੜ੍ਹੇ ਲਿਖੇ ਬੰਦਿਆਂ ਨੂੰ ਵੋਟ ਪਾਈਏ ਤਾਂ ਸਾਡੇ ਆਪਣੇ ਸੰਸਾਰ ਦਾ, ਆਪਣੇ ਦੇਸ਼ ਦਾ ਕੁਛ ਬਣੇ? ਅਨਪੜ੍ਹ ਲੋਕ ਨੇ ਜਿਹੜੇ ਉਹ ਤਾਂ ਸਾਰੇ ਅੱਗੇ ਹੋ ਕੇ ਪੜ੍ਹੇ ਲਿਖਿਆਂ ਨੂੰ ਮੂਹਰੇ ਲਾਈ ਫਿਰਦੇ ਨੇ। ਸੋਚੋ ਇਹ ਵੀ ਸੋਚੋ ਨਾ ਵੀ ਜੇ ਪੜ੍ਹੇ ਲਿਖੇ ਹੋਣਗੇ ਸਾਡੇ ਦੇਸ਼ ਦੇ ਜਿਹੜੇ ਮੰਤਰੀ ਸੰਤਰੀ ਜੋ ਵੀ ਹੈ ਉਹ ਜਿਹੜੇ ਪੜ੍ਹੇ ਲਿਖੇ ਹੋਣਗੇ ਉਹ ਕਾਨੂੰਨ ਤਾਂ ਦੇਖਣਗੇ ਨਾ, ਅਨਪੜ੍ਹ ਲੋਕਾਂ ਨੇ ਕੀ ਦੇਖਣਾ? ਜਿਹੜੇ ਥੋੜ੍ਹੇ ਵਾਸਤੇ ਪੜ੍ਹੇ ਨੇ, ਜਿਹੜੇ ਲੋਕ ਪੜ੍ਹੇ ਲਿਖੇ ਨੇ ਉਹਨਾਂ ਨੂੰ ਕੋਈ ਪੁੱਛਦਾ ਹੈ ਨਹੀਂ। ਮੁੱਦਾ ਕਹਿੰਦਾ ਜੀ, ਤੈਨੂੰ ਪਤਾ ਲੇਬਰ ਕਰਨ ਵਾਲੇ ਬੰਦੇ ਆ, ਹੈ ਨਾ, ਅਸੀਂ ਤਾਂ ਕਹਿੰਦੇ ਵੀ ਜਿਹੜੀ ਸਰਕਾਰ ਵਧੀਆ ਆ ਉਹ ਆ ਜਾਵੇ, ਇਹ ਲੋਕਾਂ ਦੇ ਮਸਲੇ ਹੱਲ ਹੋਣ। ਗਰੀਬੀ ਆ ਚੱਕੀ ਜਾਵੇ, ਲੋਕਾਂ ਨੂੰ ਹੁਣ ਕਹਿ ਦਿੰਦੇ ਆ ਉਹਦਾ ਕੁਛ ਮਿਲਦਾ ਕੁਛ ਨਹੀਂ ਹੈਗਾ। ਕੋਈ ਵੀ ਪਾਰਟੀ ਜਿਹੜੀ ਜੀ ਮੇਨ ਮੁੱਦਿਆਂ ਵੱਲ ਧਿਆਨ ਨਹੀਂ ਦੇ ਰਹੀ, ਆਉਂਦੇ ਸਾਰੇ ਹੀ ਜਿੰਦਾਬਾਦ ਮੁਰਦਾਬਾਦ ਦੇ ਨਾਲੇ ਲਾ ਕੇ ਚੱਲ ਜਾਂਦੇ ਆ, ਅਤੇ ਜਿਹੜੇ ਮੇਨ ਮੁੱਦੇ ਆ ਉਹ ਪਾਰਟੀਆਂ ਦੀ ਜ਼ਬਾਨ ਤੋਂ ਗਾਇਬ। ਮੇਨ ਮੁੱਦੇ ਆ ਸਾਡੇ ਬੇਰੁਜ਼ਗਾਰੀ, ਮਹਿੰਗਾਈ, ਗਰੀਬੀ ਅਤੇ ਵਿੱਦਿਆ, ਜਿਹੜੀ ਤੋਂ ਮਹਿੰਗੀ ਤੋਂ ਮਹਿੰਗੀ ਵਿੱਦਿਆ ਹੋ ਰਹੀ ਆ, ਇਹ ਮੁੱਦੇ ਮੇਨ ਆ ਜਿਹਦੇ ਵੱਲ ਕੋਈ ਵੀ ਸਰਕਾਰ ਜਿਹੜੀ ਅੱਜ ਤੱਕ ਨਹੀਂ ਦੇਖ ਰਹੇ, ਉਹ ਧਿਆਨ ਨਹੀਂ ਦੇ ਰਹੇ।
ਅਤੇ ਪਾਰਟੀਆਂ ਸਿਰਫ ਲਾਲਚ, ਗਰੀਬ ਲੋਕ, ਜਨਤਾ ਗਰੀਬ ਆ, ਉਹਨਾਂ ਨੂੰ ਲਾਲਚ ਦੇ ਕੇ ਵੋਟਾਂ ਖਰੀਦਣ ਦੀ ਕੋਸ਼ਿਸ਼ ਕਰਦੀ ਆ। ਕਿਸੇ ਵੀ ਢੰਗ ਨਾਲ ਲਾਲਚ ਦਿੱਤਾ ਜਾ ਸਕਦਾ ਵਾ, ਦੇ ਰਹੇ ਆ, ਗੁਪਤ ਵੀ ਦਿੱਤੇ ਜਾਂਦੇ ਲਾਲਚ, ਹਨੇਰੇ ਸਵੇਰੇ ਵੀ ਦਿੱਤੇ ਜਾਂਦੇ ਆ ਇਹ ਲਾਲਚ ਤੋਂ ਸਵਾਦ। ਅਤੇ ਜਨਤਾ ਵੀ ਇੱਦਾਂ ਦੀ ਹੋ ਗਈ ਕਿ ਉਹ ਵੀ ਕਹਿੰਦੀ ਸਾਡੇ ਲਈ ਕੀਤਾ ਕੀ ਆ, ਫਰੀ ਦੀਆਂ ਚੀਜ਼ਾਂ ਲੈ ਕੇ ਉਹ ਫਰੀ ਚਾਹੁੰਦੇ ਵੀ ਹਰ ਇੱਕ ਚੀਜ਼ ਸਾਨੂੰ, ਜਨਤਾ ਨੇ ਚਾਟੇ ਲਾ ਤਾ ਗਿਆ ਕਿ ਉਹ ਫਰੀ ਚਾਹੁੰਦੇ ਆ ਸਾਨੂੰ, ਹੋਰ ਕੁਛ ਨਹੀਂ। ਵੋਟ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਰਹਿ ਗਿਆ ਇਸ ਵੇਲੇ ਆਮ ਜਨਤਾ। ਵੋਟਾਂ ਲੈਣ ਦੀਆਂ ਗੱਲਾਂ ਕਰਦੇ ਹਾਂ, ਉੱਦਾਂ ਕਿਹੜਾ ਸੁਣਦਾ ਕੋਈ, ਵੋਟਾਂ ਦਾ ਹੋਰ ਗੇੜੇ ਮਾਰਦੇ, ਉੱਦਾਂ ਗੇੜਾ ਨਹੀਂ ਮਾਰਦਾ ਕੋਈ। ਇਲਾਕੇ ਵਿੱਚ ਉਹ ਖੁੱਲ੍ਹੇ ਆ ਹੋਸਪਿਟਲ ਵਗੈਰਾ ਹੋਣ, ਬੱਚਿਆਂ ਦੀ ਪੜ੍ਹਾਈ ਵਾਸਤੇ ਹੋਵੇ ਫੁੱਲ, ਹੁਣ ਜਿਹੜੇ ਆਪਣੇ ਵੱਡੇ ਸਕੂਲ ਆ, ਇੰਨੇ ਤਾਂ ਖਰਚਾ ਵੀ ਨਹੀਂ ਹੈਗਾ ਗਰੀਬਾਂ ਕੋਲ ਪੜ੍ਹਾਉਣ ਵਾਸਤੇ। ਇੱਦਾਂ ਆਟੋ ਚਲਾ ਕੇ ਕਿਹੜਾ ਇੰਨਾ ਕੁ ਖਰਚਾ, ਪਤਾ ਨਿਆਣੇ ਦੀ ਫੀਸ ਵੀ ਕਿੰਨੀ ਜਮ੍ਹਾਂ ਕਰਾ ਲੂ ਕਿਤੇ, ਆਪਣਾ ਘਰ ਦਾ ਖਰਚਾ ਹੀ ਮਹਾਂ ਤੁਰਦਾ ਚੱਲਦਾ ਫਿਰ ਤਾਂ। ਬੱਚੇ ਜੇ ਪੜ੍ਹਾਏ ਵੀ ਆਪਣੇ ਸੋਬੇ ਹੋ ਗਏ 10-10, 12-12, ਉਹਨਾਂ ਨੇ ਨਹੀਂ, ਉਹਨਾਂ ਦਾ ਨਹੀਂ ਕੋਈ ਹੈਗਾ ਵੱਡੀ ਵੱਡੀ ਨੌਕਰੀ ਹੋਵੇ। ਦੇਖੋ ਜੀ, ਕਾਰੋਬਾਰ ਬੜੇ ਡਾਊਨ ਆ ਜੀ, ਅਨਇੰਪਲਾਇਮੈਂਟ ਬਹੁਤ ਜ਼ਿਆਦਾ, ਪੜ੍ਹੇ ਲਿਖੇ ਬੱਚੇ ਜਿਹੜੇ ਆ ਨਾ ਜੀ, ਉਹ ਵਿਹਲੇ ਤੁਰੇ ਫਿਰਦੇ ਅਤੇ ਨਸ਼ਾ ਕਰਦੇ ਫਿਰਦੇ, ਮਾਂ ਪਿਓ ਕਿੰਨੇ ਕੁ ਪੈਸੇ ਉਹਨਾਂ ਨੂੰ ਲੱਗ ਦੇ ਸਕਦੇ। ਉਹ ਸਾਡਾ ਤਾਂ ਆਪਣਾ ਮੁੰਡਾ ਮਰਿਆ ਹੋਇਆ ਜੇ ਨਸ਼ੇ 'ਚ, ਸਾਡਾ ਮੁੰਡਾ ਨਸ਼ਾ ਕਰਦਾ ਸੀਗਾ ਜੀ, ਜੇ ਨਸ਼ਾ ਉਹਨੇ ਛੁਡਾ ਦਿੱਤਾ ਉੱਥੋਂ ਗੁਰੂ ਨਾਨਕ ਹਸਪਤਾਲੋਂ, ਅਤੇ ਜਿਹੜੇ ਨਸ਼ਾ ਵੇਚਦੇ ਸੀ ਨਾ, ਉਹਨੂੰ ਦਿੰਦੇ ਸੀ ਨਾ, ਉਹ ਉੱਤੇ ਕਹਿੰਦੇ ਸੀ ਤੇਰੇ 'ਤੇ ਪਰਚਾ ਕਰਾ ਦਾਂਗੇ, ਤੇਰੇ 'ਤੇ ਫਲਾਣਾ ਕਰਾ ਦਾਂਗੇ, ਇਸ ਕਰਕੇ ਉਹਦੀ ਡੈਥ ਹੋ ਗਈ। ਅਸੀਂ ਮੇਰੇ ਇਹ ਸੋਚਦੇ ਹਾਂ ਵੀ ਯੰਗ ਬਲੱਡ ਬੱਚੇ ਨੂੰ ਨੌਕਰੀ ਮਿਲੇ, ਹਾਂਜੀ, ਉਹਦੇ ਪੇਰੈਂਟਸ ਨੂੰ 5-7-10 ਜਾਂ 10,000-15,000 ਰੁਪਇਆ ਮਿਲੇ, ਉਹਨੂੰ 5 ਕਿਲੋ ਰਾਸ਼ਨ ਲੈਣ ਦੀ ਕੀ ਲੋੜ ਆ, ਉਹਦੀਆਂ ਜਨਾਨੀਆਂ ਨੂੰ ਧੱਕੇ ਖਾਣ ਦੀ ਕੀ ਲੋੜ ਆ ਲਾਈਨਾਂ 'ਚ ਲਾ ਕੇ। 5 ਕਿਲੋ ਅਨਾਜ ਦੀ ਖਾਤਰ ਕੋਈ ਵੀ ਦੁਕਾਨਦਾਰ, ਕੋਈ ਮਜ਼ਦੂਰ ਆ, ਪਹਿਲਾਂ ਤਾਂ ਆਪਣੀ 500 ਰੁਪਏ ਦਿਹਾੜੀ ਤੋੜਦਾ, ਉਹ ਫਰਜੀ ਘਟਾਉਂਦਾ, ਫਿਰ ਜਿੱਦਣ ਅਨਾਜ ਲੈਣ ਜਾਣਾ ਉਦਣ ਫਿਰ ਨੂੰ 2 ਦਿਹਾੜੀਆਂ ਟੁੱਟ ਜਾਂਦੀਆਂ ਉਹਦੀਆਂ, ਭਖਾਰੀ ਬਣਾਇਆ ਕਿੰਨੇ ਦਾ ਅਨਾਜ ਦਿੰਦੇ ਆ। ਸਭ ਤੋਂ ਵੱਡੀ ਸਮੱਸਿਆ ਜੀ ਬਸ ਨਸ਼ੇ ਦੀ ਆ, ਜੇ ਇਹ ਚੀਜ਼ ਖਤਮ ਹੋ ਜਾਏ ਤਾਂ ਪੰਜਾਬ ਬਚੂਗਾ। ਆਪਣੀ ਇੱਕ ਵੋਟ ਪਾਈ ਨੇ ਕਿਸੇ ਦਾ ਬੱਚਾ ਨਸ਼ੇ ਤੋਂ ਬਚੇ, ਆਪਾਂ ਨੂੰ ਹੋਰ ਕੀ ਚਾਹੀਦਾ। ਲੀਡਰਾਂ ਨੇ ਝੂਠਾ ਵਾਅਦਾ ਕੀਤਾ ਵੀ ਅਸੀਂ ਨਸ਼ੇ ਛਡਾਵਾਂਗੇ, ਨਸ਼ੇ ਖਤਮ ਕਰਨੇ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਨਸ਼ਾ ਖਤਮ ਕਰਕੇ ਵਿਖਾਇਆ, ਜਿੰਨੇ ਦਿਨ ਉਹਨੇ ਆਪਣਾ ਕਾਰਜ ਕੀਤਾ ਉਹ ਫਿਰ ਦੁਬਾਰਾ ਵੋਟਾਂ 'ਚ ਆਏ। ਉਹਨਾਂ ਦੀ ਗੱਲ 'ਤੇ ਯਕੀਨ ਕਰਨਾ ਬਣਦਾ। ਦੂਜੀ ਗੱਲ ਰਹੀ ਕਿਸਾਨੀ ਦੀ, ਕਿਸਾਨੀ ਦੀ ਹਾਲਤ ਬਹੁਤ ਮਾੜੀ ਆ। ਕਿਸਾਨ ਅਸੀਂ ਖੁਦ ਕਿਸਾਨ ਆ, 25-30 ਏਕੜ ਸਾਡੇ ਕੋਲ ਜ਼ਮੀਨ ਆ, ਪਰ ਕੌਡੀਆਂ ਦਾ ਭਾਅ ਆਪਣੀ ਲੱਖਾਂ ਕਰੋੜਾਂ ਦੀ ਫਸਲ ਬਣਾਉਣੀ, ਭਾਅ ਨਹੀਂ ਅਸੀਂ ਲਾ ਸਕਦੇ। 10 ਰੁਪਏ ਦੀ 100 ਰੁਪਏ ਦੀ ਮੂੰਗਫਲੀ ਲੈ ਆਉਂਦਾ ਬੰਦਾ ਸੜਕ ਕਿਨਾਰੇ ਬਹਿ ਕੇ, ਉਹਦਾ ਭਾਅ ਆ ਵੀ ਮੈਂ ਇੰਨੇ ਨੂੰ ਕਿਲੋ ਦੇਣੀ ਆ, ਜੇ ਸਾਡੀ ਜਿਹੜੀ ਲੱਖਾਂ ਕਰੋੜਾਂ ਦੀ ਫਸਲ ਹੈ ਉਹਦਾ ਭਾਅ ਹੀ। ਹੁਣ ਰੌਲਾ ਕਾਹਦਾ ਪੈਂਦਾ, MSP ਦੀ ਗਰੰਟੀ ਕੀ ਆ, 2275 ਰੁਪਏ ਕਣਕ ਵੀ ਗੰਦੀ ਆ, ਅਸੀਂ ਕੋਈ ਵੱਧ ਨਹੀਂ 2375 ਨਹੀਂ ਮੰਗਦੇ, ਅਸੀਂ ਇਹੋ ਮੰਗਦੇ ਵੀ ਜਿਹੜੀ 2275 ਰੁਪਏ ਉਹਦੀ ਗਰੰਟੀ ਦੇ ਦਿਓ ਵੀ ਇਹਨੂੰ ਥੱਲੇ ਨਾ ਵਿਕੇ ਸਾਡੀ। ਪਰ ਉਹ ਕਹਿੰਦੇ ਨਹੀਂ, ਇਹ ਵੀ ਨਹੀਂ ਦੇਣੀ, ਕੁਛ ਟਾਈਮ ਇਹੋ ਜਿਹਾ ਉਹ ਸ਼ਾਇਦ ਕੱਲ੍ਹ ਨੂੰ ਆ ਜੇ, ਜਿਹੜੀ ਤੁਹਾਡੀ 2275 ਕੀਤੀ ਉਹ ਇਕੱਲੇ 1000 ਨੂੰ ਖਰੀਦਣੀ ਆ, ਇਹ ਗਰੰਟੀ ਤਾਂ ਨਹੀਂ ਮਿਲਦੀ। ਰਿਸ਼ਵਤਖੋਰੀ ਤੇ ਨਸ਼ਾ ਦੋ ਮੁੱਦੇ ਮੇਨ ਇੱਥੇ, ਇਹ ਦੋ ਹਟ ਜਾਣ
ਮੁਫ਼ਤ ਬੱਤੀ ਦੀ ਸਾਨੂੰ ਨਹੀਂ ਲੋੜ, ਕਣਕ ਦੀ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਸਾਨੂੰ ਹੈਲਥ ਅਤੇ ਐਜੂਕੇਸ਼ਨ ਦੋ ਚੀਜ਼ਾਂ ਚਾਹੀਦੀਆਂ। ਇਹ ਦੋ ਚੀਜ਼ਾਂ ਪ੍ਰੋਪਰ ਸਾਨੂੰ ਫ੍ਰੀ 'ਚ ਮਿਲਣ ਅਤੇ ਬਾਕੀ ਗੁਰੂ ਮਹਾਰਾਜ ਸਭ ਕੁਝ ਵਾਧੂ ਦੇਣ ਦਿਆ। ਕੀ ਆ, ਇੱਕ ਮਿੰਟ ਜੀ, ਛੋਟੀ ਜਿਹੀ ਕਿਰਾਏ ਦੇ ਦੀ ਦੁਕਾਨ ਆ, ਉਹ ਇੰਸਪੈਕਟਰ ਦੇ ਡਰਾਵੇ ਨਾਲ ਮਹੀਨਾ ਖੜਦੇ ਆ ਜੀ, 300 ਦੇ ਦਿਓ, 600 ਦੇ ਦਿਓ, ਇੱਕ ਵੀ ਚੀਜ਼ ਸਾਡੇ ਘਰ ਦੀ ਨਹੀਂ ਬਣਾਈ। ਕੀ ਜੇ ਅਸੀਂ 600 ਰੁਪਇਆ ਜਾਂ 500 ਦੇ ਦਿੱਤਾ, ਸਾਡੀ ਦੁਕਾਨ ਸ਼ੁੱਧ ਹੋ ਗਈ? ਘੜੀਆਂ ਮਾਲ ਦੇ ਕੇ ਇੱਥੋਂ ਜੋ ਤੇਲ ਆਉਣਾ ਵੱਡੀ ਫੈਕਟਰੀ ਜੋ ਬੇਸਣ ਦਾ ਮਸਾਲੇ ਜੋ ਵੀ ਬਾਹਰੋਂ ਆਉਂਦਿਆ, ਅਸੀਂ ਕੀ ਲੈਂਦੇ ਬੈਠੇ ਇੱਕ ਜਾਂ 2 ਰੁਪਏ? ਸਾਡਾ 500 ਦਿੱਤੇ ਅਸੀਂ ਸੋਨਾ ਹੋ ਗਈ ਦੁਕਾਨ, ਜਿਹੜੇ ਵੇਚਣ ਦਾ ਬੜੀਆਂ ਵਾਲਾ ਫੈਕਟਰੀਆਂ ਟਰੱਕਾਂ 'ਚ ਭਰ ਕੇ, ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈ। ਅੱਜ ਤੁਸੀਂ ਨਾ ਸੈਂਪਲ ਦੇ ਪੈਸੇ ਦਿਓ, ਦੂਜੇ ਦਿਨ ਤੁਹਾਡਾ ਕੇਸ ਪੱਕਾ ਪਾ ਦਿੰਦੇ, ਚਲਾਨ ਕੱਟ ਦਿੰਦੇ ਆ। ਇਹ ਬਈ ਮੁੱਦੇ ਇੱਥੋਂ ਬੰਨੇ ਨਹੀਂ ਜੀ, ਉਲਝਾਇਆ ਇਹਨਾਂ ਨੂੰ ਲੋਕਾਂ ਨੇ ਹੋਇਆ ਵਾ ਦਾਲ ਕਣਕਾਂ 'ਚ, ਵੀ ਲੋਕਾਂ ਕੋਲ ਨਿਕਲਣਾ ਔਖਾ। ਅਸੀਂ ਤਿੰਨਾਂ ਚਾਹੁੰਦੇ ਇਹ ਵਿਚਾਰ ਦਿੱਤੇ ਆ, 10 ਬੰਦੇ ਹੋਰ ਆ ਗਏ, ਵਿਚਾਰ ਨਹੀਂ ਦੇਣੇ। ਅਸੀਂ ਹੋਰ ਚੀਜ਼ਾਂ ਦੇ ਉੱਤੇ, ਪੈਸਿਆਂ ਦੇ ਉੱਤੇ ਜਾਂ ਹੋਰ ਕਈ ਤਰੀਕਾਂ ਦੇ ਭਾਵਨਾਵਾਂ ਦੇ ਵਿੱਚ ਆਣ ਕੇ ਵੋਟਾਂ ਪਾ ਦਿੰਦੇ ਹਾਂ, ਪਰ ਜਿਹੜੀਆਂ ਸਾਡੀਆਂ ਮੁੱਖ ਲੋੜਾਂ ਹੈ, ਐਜੂਕੇਸ਼ਨ ਹੈ, ਹੈਲਥ ਹੈ, ਇਨਵਾਇਰਮੈਂਟ ਹੈ, ਜਾਂ ਹੋਰ ਸਾਡੀ ਜਿਹੜੀ ਸਮਾਜ ਦੀਆਂ ਬੇਰੁਜ਼ਗਾਰੀ ਹੈ, ਚੁਣੌਤੀਆਂ, ਇਹ ਮੁੱਦੇ ਜਿਹੜੇ ਹੈਗੇ ਉਠਾਉਣੇ ਚਾਹੀਦੇ ਆ, ਤਾਂ ਕਿ ਪੋਲੀਟੀਕਲ ਪਾਰਟੀਆਂ ਵੀ ਉਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਦਾ ਵਿਸ਼ਵਾਸ ਦਿਵਾਉਣ ਕੇ ਅਸੀਂ ਇਹਨਾਂ ਦੇ ਉੱਤੇ ਕੰਮ ਕਰਾਂਗੇ, ਤਾਂ ਹੀ ਜਿਹੜਾ ਹੈਗਾ ਵੋਟਾਂ ਜਿਹੜੀਆਂ ਹੈਗੀਆਂ ਉਹ ਲੈਣ ਦੇ ਹੱਕ। ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਕਹਿੰਦੇ ਹਾਂ ਕਿ ਇਨਵਾਇਰਮੈਂਟ ਨੂੰ ਮੁੱਖ ਮੁੱਦਾ ਬਣਾਓ, ਅਤੇ ਹਰ ਵੋਟਰ ਨੂੰ ਕਹਿੰਦੇ ਹਾਂ ਕਿ ਤੁਸੀਂ ਆਪਣੀ ਵੋਟ ਜਿਹੜੀ ਹੈ ਜਿਹਨੂੰ ਪਾਉਣੀ ਹੈ ਉਹ ਤੋਂ ਪੁੱਛੋ ਕਿ ਤੁਸੀਂ ਇਨਵਾਇਰਮੈਂਟ ਵਾਸਤੇ ਕੀ ਕਰ ਰਹੇ ਹਾਂ, ਅਤੇ ਜਿਹੜੀ ਪਾਰਟੀ ਜਿਹੜਾ ਕੈਂਡੀਡੇਟ ਤੁਹਾਨੂੰ ਜਿਹੜੀ ਪੋਲੀਟੀਕਲ ਪਾਰਟੀ ਕਹਿੰਦੀ ਹੈ ਕਿ ਅਸੀਂ ਇਨਵਾਇਰਮੈਂਟ 'ਤੇ ਕੰਮ ਕਰਾਂਗੇ, ਉਹਦੇ ਉਹਨੂੰ ਜਿਹੜੇ ਹੈ ਵੋਟ ਦਿਓ।